बिस्मिल्लाहिर्रहमानिर्रहीम अस्सलाम वालेकुम मेरे प्यारे बहन भैया मेरे खुश रहो वादर उस मिशांस दे मुस्कुराते रहो अल्हम्दुलिल्लाह मैं बिल्कुल ठीक ठाक अतमेल करनी किन्ने कि मेरे बहन वैसे बिल्कुल ठीक ठाक करिए तो असं अज विलाग जाना शुरू करने हैं जल्दी जल्दी ने शुरू कर तो मसैन और जात उधर रहे सी लेकिन जेना असं हूँ जा रहे हैं दूसरा क्योंकि पापी समहरा जेना तबीयत खराब हैगी जेना इतने जितने भाई जहाज ने जेना अस्पताल लैके आया उत्थे जेना लैके आ रहे हैं भाई जहाज ने मेरे लिए कॉल की आ तो मैं आख चल जेना पता कर लेने क्योंकि थोड़ा जो नज़दीक पैंता फिर बंदा जेना अच्छा नहीं लगता है तो मम्मा सैन तो मैं हूँ जेना जा रहा हैं वीडियो अजय थोड़ी जेना अपलोड नहीं की अगे तेन जा फिर कहानी मैंने छां तो बांधे बकरी ने हाँ जी तो इतने जेना पहुँच आया मतलब जेडे अस्पताल गए थे वो जेना बंद हैगा सी तो इतने जेना और अस्पताल हैगा उत्थे जेना हाँ तो फिर बाबी ने जेना ज़्यादा तकलीफ हैगी सी तो हूँ जी इस टाइम जेना बहुता लगी आना उस टाइम का जेना आराम इस अल्लाह पाक का शुक्र आ हाँ जी ना टीके जेना ड्रिप तो पहले हम जो टीके लाने वाले जेना अच्छे है उन्होंने और ही तौर ही आराम हाँ अल्लाह पाक खैर कर सी तो हूँ फिर जिस इत निकले फिर रात बहन मम्मा सैन जितने बाहर बैठे हाँ जी तो इतने जेना असं घरें पहुँच आए काफ़ी टाइम हो गया अम्मी और जेना बाबी ने पुछण वास्ते आए उन्हें भाई जहाज और सारे इतने जेना जमा हो गए हूँ जेना भाई जहाज और गए ने भाई और ने कहा रोटी खा के तुम उस बाद जेना जाना हाँ जी चलो तो असं जेना रोटी खा ली हूँ जेना जान तैयारी करने क्योंकि टाइम हूँ बिल्कुल हाँ थोड़ा जेना रह गया अम्मी ने असं मुझे ले जाने क्योंकि अम्मी जेना बाबी तबीयत पुछण वास्ते आई सी नहीं मैं ले जानी मम्मा सैन दसी जेना हाँ जी जान की कर ली गई तैयारी मम्मा सैन मोटरसाइकिल कर लेना ना चलने हैं माशाला हसन बेटे ने जेना दुकान है समान जेना पा लिया दुकान है समान पाए जाव तो रौनक बन जाती है हाँ जी माशाला वेख लो कि प्यारी माशाला जेना लग रही है चंगा अल्लाह सपुरद असं मुड़ जाने फिर जा आके जेना पता करते रहेंगे हाँ चलो ठीक हो गया अल्लाह हाफिज़ हाँ जी तो इतने जेना भाई जहाज और घरें पहुंचे हैं मैं आके चल जेना थोड़ा बहुत विलाग जेना क्योंकि परेशानी के विलाग ही कोई नहीं बनाया उतु थोड़ा बहुत ही बनाया उमें जेना फिर परेशानी बंदा जत्था ही नहीं लगता जेना विलाग बनाता मैं चल थोड़ा बहुत मैं बड़ा पसंद आया सब हाँ ज्यादा जो साढ़े विलाग है वो वेख्या ना दूसरा शोकेस मुकम्मल हो जाना मिस्त्री भाई जेना छुट्टी कर गया इतराज किया लेकिन मैं इस टाइम करा रहा ना एक कोट में आप बहुत बुरा लगे नहीं बिलकुल छोटा जा तो प्यारा रूम जेना बन गया पहले किचन सी तो जेना रूम बन गया दरवाजा हाँ जी
ਫਿਰ ਇਨਸ਼ਾਅੱਲਾ ਮਹੀਨੇ ਡੇਢ ਕਿ ਕਰ ਦੇਣਾ ਇਹਦੇ ਦਰਵਾਜ਼ੇ ਕੋ ਤਕਰੀਬਨ 50,000 ਰੁਪਏ ਲੱਗ ਜਾਣਾ ਵਿੰਡੋ ਦੇ ਦਰਵਾਜ਼ੇ ਦੋਵਾਂ ਤੇ ਹਾਂਜੀ ਹਾਂ ਇਸ ਕਰਕੇ ਜਿਹਨਾਂ ਨੂੰ ਰੋਕ ਕੇ ਕੋ ਸੇਵਿੰਗ ਸਾਰ ਕੇ ਉਸ ਤੋਂ ਬਾਅਦ ਹੀ ਜਿਹਨਾਂ ਕਰਾਂਗੇ ਇਹਨਾਂ ਕੋ ਚਲੋ ਅੱਲਾ ਬਾ ਕੈਸੋ ਰੱਖਿਆ ਸਾਰੇ ਕੰਮ ਹੀ ਅੱਲਾ ਦੇ ਕੰਮ ਨੇ ਇਹ ਜਿੰਨਾ ਕੋ ਹੋ ਗਿਆ ਨੇ ਇਹਦੇ ਵਿੱਚ ਵੀ ਜਿਹੜਾ ਸਭ ਲੋਕ 17,000 ਰੁਪਏ ਦਾ ਉਧਾਰ ਦੇ ਦੋ ਚੱਕਿਆ ਸਹੀ ਬਾਕੀ ਕੁਝ ਮੈਂ ਕਹਿੰਦਾ ਨਹੀਂ ਸਾਰ ਜਿਹੜਾ ਨਾ ਨਾ 17,000 ਰੁਪਏ ਦਾ ਮਿਸਤਰੀ ਦੀਆਂ ਦਿਹਾੜੀਆਂ ਬੰਦੂ ਐਸੇ ਨਾ ਕਰ ਕੇ ਜਿਵੇਂ ਪਹਿਲੇ ਬਾਸ਼ਰੂਮ ਦੀ ਜੱਟੀ ਲੈਣਾ ਕੋਈ ਸੁਧਾਰ ਚ ਆਇਆ ਸੀ ਆਸਤਾ ਆਸਤਾ ਨਾਲ ਜੇ ਲੈ ਗਏ ਕੋਈ ਵੀ ਜੇ ਮਹੀਨੇ ਬਾਅਦ ਚੈਨਲ ਨੂੰ ਪੈਸੇ ਆਉਂਦੇ ਨਾ ਮਹੀਨੇ ਬਾਅਦ ਚੈਨਲ ਨੂੰ ਪੈਸੇ ਆਏ ਉਧਰ ਜਿਹੜਾ 2 ਮਹੀਨੇ ਚੋਂ ਕਲੀਅਰ ਕੀਤੇ ਹਾਂਜੀ ਚਲੋ ਸਹੀ 2 ਮਹੀਨੇ ਰੋ ਆ ਤਾਂ ਨਾ ਤੇ ਨਾ ਕੰਮ ਹੀ ਹੋ ਜਾਂਦਾ ਤੇ ਨਾ ਤੇ ਨਾ ਆਸਤਾ ਆਸਤਾ ਹੋ ਜਾਂਦਾ ਚੈਨਲ ਤਾਂ ਆਪਾਂ ਚੱਲਦੇ ਰਹਿੰਦੇ ਤਾਂ ਆਪਾਂ ਟੈਨਸ਼ਨ ਚੋਂਦੀ ਹੈ ਜਿਹੜਾ ਚੈਨਲ ਨੂੰ ਆਪਣੇ ਕੋਲ ਬਾਬੀ ਨੇ ਮੇਰੇ ਤੋਂ ਮੇਰੇ ਆਈ ਗੱਲ ਕੀਤੀ ਆਏ ਵੇ ਗੱਲ ਅੱਜ ਤੋਂ ਜਿਹਨਾਂ ਨੂੰ ਚੱਲਦੇ ਨੇ ਨਾ ਸਮਝ ਲਓ ਰੋਟੀ ਖਾਣ ਤੇ ਇਹ ਮੈਂ ਸਾਰੇ ਪੈੜਾ ਤੇ ਇਹਨੂੰ ਸੁਭਾ ਜਿਹਨਾਂ ਦਾ ਸਰੀ ਸਿਰ ਤੇ ਤੁਹਾਡੀ ਸਪੋਰਟ ਨਾਲ ਸਾਰਾ ਕੁਝ ਹੋਏਗਾ ਜਦੋਂ ਤੁਸੀਂ ਅੱਛਾ ਕਮੈਂਟ ਕਰਦੇ ਹੋ ਜਾਂ ਅੱਛੇ ਜਿਹਨਾਂ ਵੀਊਜ਼ ਆਣ ਲੱਗ ਪੈਣਾ ਸਾਰਾ ਹਾਂਜੀ ਹਾਂਜੀ ਖੁਸ਼ ਹੋ ਨਾ ਕੋਈ ਨਾ ਕੋਈ ਨਾ ਕੋਈ ਕੰਮ ਕਰਾ ਲੈਣਾ ਕੋਈ ਚੀਜ਼ ਲੈ ਲੈਣਾ ਘਰ ਵਾਸਤੇ ਬਿਲਕੁਲ ਜਿੰਨੇ ਸਭ ਹੋਵੇ ਜੋ ਬਿਲਕੁਲ ਤੇ ਬੜਾ ਦਿਲ ਦੇ ਨਾ ਖੁਸ਼ ਹੋ ਜਾਂਦਾ ਸਾਰਾ ਬੜਾ ਮੈਂ ਦਾ ਬਹੁਤ ਬਹੁਤ ਸ਼ੁਕਰੀਆ ਸਾਰੇ ਸਮੂਹ ਲੋਕ ਕਿਨਾ ਨਾਲ ਅੱਛੇ ਹੈਗੇ ਨੇ ਤੇ ਕਿਨਾ ਨਾਲ ਦੇ ਨਾਲ ਥੱਲੇ ਹੈਗੇ ਨੇ ਅੱਲਾ ਪਾਕ ਦਾ ਸ਼ੁਕਰ ਹੈ ਜਿੰਨੀ ਅੱਲਾ ਸੋਹਣੇ ਨੇ ਰੋਜ਼ੀ ਲਿਖੀ ਆ ਆਪਣੇ ਬੱਚਿਆਂ ਦੀ ਉਹ ਨੇ ਵੀ ਜਾਣੀ ਹੈਗੀ ਹਾਂਜੀ ਸੋਹਣੇ ਅੱਲਾ ਨੂੰ ਯਾਦ ਕਰਕੇ ਅਸੀਂ ਜਿਹੜਾ ਹਾਂਜੀ ਸ਼ੁਕਰ ਅਲਹਮਦੁਲਿਲਾ ਕਰੇ ਖੈਰੀ ਸਲਾਮਤੀ ਜਿਹਨਾਂ ਪਹੁੰਚ ਆਇਆ ਮੂੰਹ ਤੇ ਪਾਣੀ ਜਿਹਨਾਂ ਛੱਟੇ ਮਾਰੇ ਨੇ ਅੱਖਾਂ 'ਚ ਇਹਨਾਂ ਜਿਹਨਾਂ ਗੱਟਾਂ ਕਿਉਂਕਿ ਮੰਮਾ ਸੈਂਥੇ ਤੇ ਜਿਹਨਾਂ ਬਜਾ ਹੀ ਆਇਆ ਕਿਉਂਕਿ ਅੰਧੇਰਾ ਹੋ ਜਾਂਦਾ ਨਾ ਮੋਟਰਸਾਈਕਲ ਦੀ ਲਾਈਟ ਕੋਈ ਨਹੀਂ ਸੀ ਫਿਰ ਸਮਝ ਲਓ ਜਿਹਨਾਂ ਕਾਫੀ ਜ਼ਿਆਦਾ ਜਿਹਨਾਂ ਟੈਨਸ਼ਨ ਬਣ ਜਾਣੀ ਸੀ ਮੰਮਾ ਸੈਂ ਨੇ ਕਿਹਾ ਅੰਮੀ ਆਪਾਂ ਜਿਹਨਾਂ ਥੋੜ੍ਹਾ ਬਹੁਤਾ ਚਾਨਣ ਤੋਂ ਪਹਿਲਾਂ ਪਹਿਲਾਂ ਅੰਧੇਰੇ ਆਉਣ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੈਗਾ ਘਰੇ ਨਹੀਂ ਤਾਂ ਫਿਰ ਬੜਾ ਮੁਸ਼ਕਿਲ ਹੋ ਜਾ ਸੀ ਕਿਉਂਕਿ ਖੱਡੇ ਹੁੰਦੇ ਨੇ ਅਤੇ ਤਾਂ ਜ ਪਰ ਪਤਾ ਹੀ ਕੋਈ ਨਹੀਂ ਜਿਹੜਾ ਚੱਲਦਾ ਹੈਗਾ ਜਾਂ ਫਿਰ ਜਿਹੜਾ ਗਾਹਕ ਕੋਈ ਕਰ ਰਿਹਾ ਹੈਗਾ ਕਿਉਂਕਿ ਜਿਹੜਾ ਬਾਜੀ ਹੋਰਾਂ ਕੋਲ ਜਿਹੜਾ ਕੋਈ ਥੋੜ੍ਹਾ ਬਹੁਤ ਉਧਾਰ ਲੈਣਾ ਤਾਂ ਉਹ ਆਏ ਖੋਤੇ ਨੂੰ ਤਾਂ ਜਾ ਚੱਲੀ ਕਰ ਕਿਉਂਕਿ ਅਸੀਂ ਜਿਹੜਾ ਫਿਰ ਸਮਝ ਲਓ ਜਿਹੜਾ ਉਧਾਰ ਲੈ ਜਾਵਣ ਨਾ ਅਤੇ ਦੂਸਰੇ ਤੀਸਰੇ ਦਿਨ ਜਾਂ ਅੱਠਵੇਂ ਦਿਨ ਹੀ ਦਿੱਤੀ ਰੱਖਣ ਨਾ ਵਾਪਸ ਅਤੇ ਫਿਰ ਸਮਝ ਲਓ ਜਿਹੜਾ ਬੰਦਾ ਆਸਾਨੀ ਨਾ ਉਵੇਂ ਜਿਹੜਾ ਉਹਨਾਂ ਪੈਸਿਆਂ ਨੂੰ ਜਿਹੜਾ ਦੁਬਾਰਾ ਫਿਰ ਸਮਾਨ ਲੈ ਕੇ ਆ ਜਾਂਦਾ ਫਿਰ ਅਗਰ ਅਸੀਂ ਸਾਰਾ ਉਧਾਰ ਦੇ ਕੇ ਬਹਿ ਜਾਈਏ ਨਾ ਅਤੇ ਫਿਰ ਸਮਝ ਦੁਕਾਨ ਖਾਲੀ ਹੋ ਜਾਂਦੀ ਆ ਅਤੇ ਉਹ ਤਾਂ ਪਰ ਜਾ ਕੇ ਕੁਛ ਬਾਜੀ ਹੋਰਾਂ ਕੇ ਜਿਹੜਾ ਅੱਗੇ ਦੇ ਲੈਣੇ ਸੀ ਤਾਂ ਅੱਜ ਆਈ ਆ ਦੁਕਾਨ 'ਤੇ ਤੁਹਾਨੂੰ ਕਹਿ ਰਿਹਾ ਵੀ ਪੈਸੇ ਜਿਹੜਾ ਦੇ ਦਿਓ ਮੈਂ ਕਿਤੇ ਕੀ ਹੋ ਗਿਆ ਹੈਗਾ ਸਾਹਮਣੇ ਜਿਹੜਾ ਦੇਖ ਰਹੀ ਮੈਂ ਬਾਜੀ ਹੋਰ ਜਿਹੜਾ ਲੱਗੇ ਉਹਨਾਂ ਨੂੰ ਚਕੋਰਾਂ ਜਿਹੜਾ ਇੱਥੇ ਸਾਹਮਣੇ ਆ ਕੇ ਜਿਹੜਾ ਬਹਿ ਗਈਆਂ ਕਿਉਂਕਿ ਇੱਥੋਂ ਹੁਣ ਉੱਥੇ ਜਿਹੜਾ ਉੱਤੇ ਚੱਲੀਆਂ ਜਾ ਸਣ ਹੁਣ ਜਿਹੜਾ ਇੱਧਰ ਕੈਮਰਾ ਲਾਇਆ ਤਾਂ ਜੋੜ ਕੇ ਜਿਹੜਾ ਜਾ ਇੱਥੇ ਜਿਹੜਾ ਅੰਮੀ ਹੋਰਾਂ ਨੇ ਆਪਣਾ ਜਿਹੜਾ ਸਮਾਨ ਸੇਠ ਫੇਠ ਜਿਹੜਾ ਕਰ ਲਿਆ ਗਾ ਸਾਰੀਆਂ ਉਹ ਬੁਰਗੀਆਂ ਦੇ ਕੰਮ ਚੈੱਕ ਕਰੋ ਉਹਨਾਂ ਨੇ ਆਪਣਾ ਜਿਹੜਾ ਜਗ੍ਹਾ ਜਿਹੜਾ ਲੱਭੀ ਹੋਈ ਆ ਉਹ ਜਿਹੜਾ ਉੱਥੇ ਬਹਿੰਦੀ ਹੈ ਅਤੇ ਉੱਥੇ ਜਿਹੜਾ ਅੰਡੇ ਦਿੰਦੀ ਉੱਥੇ ਜਿਹੜਾ ਆਦ ਬਹਿੰਦੀ ਉਹਨਾਂ ਨੇ ਆਦ ਜਿਹੜਾ ਅਤੇ ਇੱਥੇ ਜਿਹੜਾ ਬਰਤਨ ਵਗੈਰਾ ਕੁਛ ਜਿਹੜੇ ਇਸਤੇਮਾਲ ਕਰਨ ਵਾਲੇ ਅੰਮੀ ਹੋਰਾਂ ਨੇ ਇੱਥੇ ਬਿਸਤਰੇ ਜਿਹੜਾ ਇਸ ਥੱਲੇ ਵਾਲੀ ਸਾਈਡ 'ਤੇ ਜਿਹੜਾ ਕੁਛ ਜਿਹੜਾ ਰੱਖ ਦਿੱਤੇ ਨੇ ਇਸ ਤਰ੍ਹਾਂ ਕੁਛ ਜਿਹੜਾ ਸਾਰੀਆਂ ਚੀਜ਼ਾਂ ਜਿਹੜਾ ਕਵਰ ਹੋ ਗਏ ਬਿਲਕੁਲ ਹੁਣ ਜਿਹੜਾ ਅਤੇ ਅੱਗੇਲੀ ਸਾਈਡ ਜਿਹੜਾ ਮੰਜੇ ਆਦ ਸੌਣ ਵਾਲੇ ਇੱਥੇ ਜਿਹੜਾ ਆਰਾਮ ਸਕੂਨ ਨਾਲ ਜਿਹੜਾ ਸੌਂ ਕਰੇਗਾ ਰਸਲਾਨ ਵਾਲੀ ਉੱਧਰ ਜਿਹੜਾ ਬਿੱਲੋ ਦੀ ਅੰਮੀ ਲੱਗੀ ਹੁੰਦੀ ਆ ਰਸਲਾਨ ਅੱਜ ਬਈ ਕੱਪੜੇ ਕੁਪੜੇ ਪਾ ਕੇ ਜਿਹੜਾ ਬੜਾ ਵੱਡਾ ਬੰਦਾ ਬਣਿਆ ਹੁੰਦਾ ਇੱਥੇ ਜਿਹੜਾ ਸਬਜ਼ੀ ਹੁਣ ਬਾਜ਼ੀਆਂ ਪਕਾ ਰਹੇ ਨੇ ਬਿੱਲੋ ਰੀ ਮੂਲੀਆਂ ਅਤੇ ਇੱਥੇ ਜਿਹੜਾ ਗਾਜਰਾਂ ਅਤੇ ਮੂਲੀਆਂ ਜਿਹੜਾ ਕਟਾਈ ਹੁੰਦੀ ਸੀ ਹਾਂ ਬਾਈ ਛੋਟੇ ਕੀ ਕਰਦਾ ਬੰਦਾ ਸੇਬ ਕੇ ਅਮਰੂਦ ਜਿਹੜਾ ਖਾਂਦਾ ਬੰਦਾ ਅੰਮੀ ਆ ਗਈ ਏ ਬਿੱਲੋ ਹੋਰਾਂ ਲੈ ਗਈ ਸੀ ਜਾ ਜਿਹੜਾ ਇੱਥੇ ਬੈਠਾ ਹੋਇਆ ਸੁਣਾ ਫਿਰ ਰੋਟੀਆਂ ਰੂਟੀਆਂ ਬਣਾ ਲਈਆਂ ਤੁਸੀਂ ਸ਼ਹਿਰ ਅਸੀਂ ਜਾਣ ਹੀ ਲੱਗੇ ਸੀ ਜਿਸ ਤਰ੍ਹਾਂ ਤੁਹਾਨੂੰ ਬਹਿਣਾ ਬਈ ਇਹਨੂੰ ਪਤਾ ਜਾਂ ਫਿਰ ਲਈ ਤਿਆਰ ਆਏ ਸੀ ਮੰਮਾ ਸੈਨ ਵੀ ਫਿਰ ਜਿਹੜਾ ਉੱਧਰ ਜਾਣਾ ਪਿਆ ਸਮਝ ਲਓ ਬਹੁਤ ਜ਼ਿਆਦਾ ਜਿਹੜਾ ਮੈਂ ਆਪ ਥਾਕੀ ਮੈਨੂੰ ਆਪ ਨੂੰ ਉੱਥੇ ਜਿਹੜਾ ਸਿਰ ਨੂੰ ਦਰਦ ਐਨ ਜਿਵੇਂ ਬੁਖਾਰ ਹੋ ਜਾਂਦਾ ਫਿਰ ਉਹਨਾਂ ਨੇ ਗੋਲੀਆਂ ਪਈਆਂ ਸੀ ਬਈ ਅਹਿਮਦ ਅਲੀ ਔਰ ਉਹਨਾਂ ਨੇ ਉਹ ਜਿਹੜਾ ਬੁਖਾਰ ਦੀਆਂ ਲਈਆਂ ਸਿਰ ਦੀ ਦਰਦ ਦੀਆਂ ਜਾਂ ਫਿਰ ਆਪਣੀ ਤਬੀਅਤ ਜਿਹੜਾ ਠੀਕ ਹੋ ਗਈ ਸ਼ਹਿਰੋਂ ਕੋਈ ਨਹੀਂ ਗਏ ਸਾਨੂੰ ਬੜਾ ਜਿਹੜਾ ਬਣ ਗਿਆ ਕਿਉਂਕਿ ਜਦੋਂ ਭਾਈ ਜਾਦ ਨੇ ਕਾਲ ਕੀਤੀ ਉਹਨੇ ਕਿ ਇੱਥੇ ਲੈ ਕੇ ਆ ਰਹੇ ਨੇ ਅਤੇ ਚਲੋ ਬਈ ਬਾਬੀ ਔਰ ਜਿਹੜਾ
ਤੁਸੀਂ ਪੁੱਛ ਲਵੇ ਵੀ ਕਹਿਣਗੇ ਜਿਹੜਾ ਬਾਈ ਤਾਂ ਹੈਗਾ ਸੀ ਤਾਂ ਉਸ ਵਕਤ ਜਿਹੜਾ ਆਉਂਦੇ ਰਹਿਣ ਤੁਹਾਨੂੰ ਜਿਹੜਾ ਨਹੀਂ ਆ ਚਲੋ ਤੁਸੀਂ ਤੁਹਾਨੂੰ ਨਹੀਂ ਪਤਾ ਤੁਸੀਂ ਜਿਹੜਾ ਆ ਜਾਓ ਮੈਂ ਚਲੋ ਠੀਕ ਹੋ ਗਿਆ ਇੱਥੇ ਆ ਪਹੁੰਚੇ ਹੀ ਹਾਂ ਅਤੇ ਅੱਗੋਂ ਸਮੁੰਦ ਜਿਹੜਾ ਜਿਹੜੇ ਡਾਕਟਰ ਨਰਸਾਂ ਹੈਗੀਆਂ ਸੀ ਉਹ ਜਿਹੜਾ ਇੱਥੋਂ ਜਿਹੜਾ ਉੱਠ ਗਈਆਂ ਨੂੰ ਕਿਧਰੇ ਜਿਹੜਾ ਚਲੀਆਂ ਗਈਆਂ ਦੂਸਰਾ ਹਸਪਤਾਲ ਜਿਹੜਾ ਬੰਦ ਹੀ ਹੈਗਾ ਸੀ ਫਿਰ ਸਮਝ ਲਓ ਉੱਥੋਂ ਵਾਪਸੀ ਉਹ ਅਸੀਂ ਅਜੇ ਤੋਂ ਰਸਤੇ 'ਚ ਹੀ ਅੱਗੇ ਸੀ ਬਾਈ ਅਹਿਮਦ ਅਲੀ ਨੇ ਕਾਲ ਕੀਤੀ ਉਹਨੇ ਆਖਿਆ ਕਿੱਥੇ ਵੀ ਤੁਸੀਂ ਇਹਨੇ ਨੇ ਇੱਥੇ ਜਿਹੜਾ ਰੁਕ ਜਾਓ ਅਤੇ ਮੈਂ ਜਿਹੜਾ ਆ ਰਿਹਾ ਤੁਸੀਂ ਜਿਹੜਾ ਨਾਲ ਚੱਲਣਾ ਹੈਗਾ ਅਤੇ ਕਿਉਂਕਿ ਬਾਈ ਜਹਾਜ਼ ਹੋਰੀ ਅੱਗੇ ਜਿਹੜਾ ਜਾ ਰਿਹਾ ਸੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੈਗਾ ਉੱਥੇ ਜਿਹੜਾ ਜਿਹੜੀ ਬਾਬੀ ਸ਼ਨਾਜ਼ ਹੈਗੀ ਆ ਉਹਦਾ ਕਜ਼ਨ ਹੈਗਾ ਉਹ ਸਾੜ ਗਿਆ ਉਹ ਕਾਫੀ ਸਾਰਾ ਸਮਾਂ ਨੂੰ ਜਿਹੜਾ ਜਲ ਗਿਆ ਉਹਨੂੰ ਜਿਹੜਾ ਉਹਨਾਂ ਪੁੱਛਣ ਵਾਸਤੇ ਜਾਣਾ ਸੀ ਬਾਈ ਅਹਿਮਦ ਅਲੀ ਨੇ ਕਿਹਾ ਵੀ ਤੁਸੀਂ ਮੁੜ ਜਿਹੜਾ ਬਾਬੀ ਦੇ ਨਾਲ ਉਹ ਚਲੋ ਵੀ ਕੋਈ ਹੋਏ ਤਾਂ ਨਾਲ ਜਿਹੜਾ ਔਰਤ ਆਉਣੀ ਚਾਹੀਦੀ ਹੈਗੀ ਆ ਫਿਰ ਸਾਨੂੰ ਸਮਝ ਲਓ ਨਾਲ ਜਾਣਾ ਪਿਆ ਫਿਰ ਅਸੀਂ ਜਿਹੜਾ ਦੂਸਰੇ ਡਾਕਟਰ ਕੋਲ ਦੂਸਰੇ ਸ਼ਹਿਰ ਜਿਹੜਾ ਲੈ ਕੇ ਗਏ ਉੱਥੋਂ ਫਿਰ ਉਹਨੇ ਬੋਤਲ ਵਗੈਰਾ ਲਾਈ ਉੱਥੋਂ ਜਦੋਂ ਜਿਹੜਾ ਠੀਕ ਹੋਈ ਉਸ ਤੋਂ ਬਾਅਦ ਜਿਹੜਾ ਅਸੀਂ ਘਰੇ ਗਏ ਘਰੇ ਫਿਰ ਉਹਨਾਂ ਨੇ ਰੋਟੀ ਪਾਣੀ ਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਉਹਨਾਂ ਨੇ ਆਖਿਆ ਹੁਣ ਜਿਹੜਾ ਕੋਈ ਰੋਟੀ ਜਿਹੜਾ ਬੁਰਕੀ ਬੁਰਕੀ ਲੈ ਲਓ ਕਿਉਂਕਿ ਤੁਹਾਡੀ ਆਦੀ ਤਬੀਅਤ ਫਿਰ ਮੈਂ ਰੋਟੀ ਜਿਹੜਾ ਖਾਈ ਗੋਲੀਆਂ ਲਈਆਂ ਕੋਈ ਥੋੜ੍ਹੀ ਬਹੁਤੀ ਜਾ ਤਬੀਅਤ ਜਿਹੜਾ ਸੰਭਲੀ ਫਿਰ ਥੋੜ੍ਹਾ ਬਹੁਤ ਉੱਥੇ ਜਿਹੜਾ ਵਿਲਾਗ ਬਣਾਇਆ ਤਾਂ ਉਵੇਂ ਜਿਹੜਾ ਲੇਕਿਨ ਅੱਲਾ ਪਾਕ ਦਾ ਸ਼ੁਕਰ ਹੈਗਾ ਬਾਬੀ ਦੀ ਹੁਣ ਤਬੀਅਤ ਜਿਹੜਾ ਅੱਗੇ ਨਾਲ ਕਾਫੀ ਸਾਰੀ ਜਿਹੜਾ ਬਿਹਤਰ ਹੈ ਇਹ ਸ਼ੁਕਰ ਆ ਬਈ ਉਹ ਜਿਹੜਾ ਠੀਕ ਹੋ ਗਈ ਕਿਉਂਕਿ ਜਿਹੜਾ ਜਦੋਂ ਇਸ ਤਰ੍ਹਾਂ ਦਾ ਬਣਦਾ ਨਾ ਫਿਰ ਆਪਣੇ ਹੀ ਜਿਹੜਾ ਆਪਣਿਆਂ ਦੇ ਕੰਮ ਆਉਂਦੇ ਹੈਗੇ ਨੇ ਅਤੇ ਤਾਂ ਪਰ ਫਿਰ ਬਾਈ ਜਹਾਜ਼ ਹੀ ਆਖਿਆ ਤੁਸੀਂ ਜਿਹੜਾ ਨਾਲ ਜਾਓ ਬਾਈ ਅਹਿਮਦ ਅਲੀ ਆਖਿਆ ਮੈਂ ਚਲੋ ਕੋਈ ਨਾ ਮੈਂ ਜਿਹੜਾ ਚਲੀ ਜਾਂਦੀ ਹਾਂ ਕਿਉਂਕਿ ਉਹ ਜਣੇ ਦੁਕਾਨ ਦਾ ਸਮਾਨ ਕੋਈ ਥੋੜ੍ਹਾ ਬਹੁਤਾ ਲੈਣਾ ਚਲੋ ਮੈਂ ਆਖਿਆ ਸੁਬਾਹ ਜਿਹੜਾ ਲੈ ਲਵਾਂਗੇ ਅਤੇ ਹੁਣ ਜਿਹੜਾ ਬਾਈ ਕਹਿ ਰਹੇ ਥੋੜ੍ਹੇ ਜਿਹੜਾ ਇੱਥੇ ਜਿਹੜਾ ਜਾਣਾ ਸਭ ਤੋਂ ਜ਼ਰੂਰੀ ਹੈਗਾ ਦੂਸਰੇ ਕੰਮ ਜਿਹੜਾ ਬਾਅਦ ਵਿੱਚ ਨਾਲ ਦੇ ਨਾਲ ਜਿਹੜਾ ਆਉਂਦੇ ਰਹਿਣਗੇ ਤਾਂ ਪਰ ਮੈਂ ਆਖਿਆ ਚੱਲ ਜਿਹੜਾ ਅੱਲਾ ਪਾਕ ਖੈਰ ਸੁੱਖ ਰੱਖਿਆ ਸੁਬਾਹ ਜਦੋਂ ਮੰਮਾ ਸੈਨ ਔਰ ਛੁੱਟੀ ਹੋਈ ਦੁਕਾਨ ਸਮਾਨ ਉਸ ਵਕਤ ਆ ਕੇ ਜਿਹੜਾ ਲੈ ਲਵਾਂਗੇ ਚਲੋ ਅੱਜ ਆਈ ਇੱਕ ਇੱਥੇ ਜਿਹੜਾ ਨਾ ਉਹਦੇ ਮਾਰਾਂ ਦੀ ਆਈ ਡੋਲੀ ਵੀ ਇੱਕ ਉਹਨਾਂ ਆਖਿਆ ਵੀ ਆ ਅਤੇ ਮੈਂ ਆਖਿਆ ਮੈਂ ਘਰ ਵੀ ਇਕੱਲਾ ਅਤੇ ਦੁਕਾਨ ਹੀ ਛੱਡ ਕੇ ਜੀ ਜਾ ਨਹੀਂ ਸਕਣਾ ਇੱਕ ਆਪਣਾ ਪੀਘਾ ਵੀ ਜਿਹੜਾ ਇਹਨੂੰ ਖਰਾਬ ਹੋਇਆ ਪਤਾ ਨਹੀਂ ਉਹਦੀ ਉਹ ਮੰਗ ਕੇ ਲਾਇਆ ਉਹ ਟੁੱਟਾ ਪਿਆ ਉਦੋਂ ਜਦੋਂ ਉਹ ਹੀ ਲਾ ਗਿਆ ਹੁਣ ਮੰਗ ਕੇ ਕਿਉਂਕਿ ਇੱਥੋਂ ਜਿਹੜਾ ਬਾਈ ਇੱਕ ਜਿਹੜਾ ਮੰਗ ਕੇ ਲੈ ਗਿਆ ਜਾਂ ਫਿਰ ਇਹਦਾ ਕਜ਼ਾ ਨਹੀਂ ਉਹ ਸਮਝੋ ਦੂਰੋਂ ਦਾ ਲੱਗਦਾ ਹੈਗਾ ਅਤੇ ਉਹ ਲੈ ਕੇ ਗਿਆ ਤਾਂ ਉਹਨਾਂ ਨੇ ਉੱਧਰੋਂ ਸਮਝ ਲਓ ਜਿਹੜਾ ਤੋੜ ਕੇ ਦਿੱਤਾ ਹੈਗਾ ਤਾਂ ਹੁਣ ਉਹਨੂੰ ਰਿਪੇਅਰ ਕਰਾ ਕੇ ਤਾਂ ਉਸ ਤੋਂ ਬਾਅਦ ਫਿਰ ਉਹ ਇੰਤਜ਼ਾਮ ਹੋਣਾ ਹੈਗਾ ਉਹ ਤਾਂ ਚੰਗੀ ਗੱਲ ਹੈ ਚਲੋ ਕੋਈ ਨਾ ਕੋਈ ਚੀਜ਼ ਜਿਹੜੀ ਕੀਤੀ ਨਹੀਂ ਤਾਂ ਪਤਾ ਤਾਂ ਹੁੰਦਾ ਨਾ ਦੋਨਾਂ ਜਿਹੜਾ ਨਾ ਥੋੜ੍ਹੀ ਬਹੁਤੀ ਜਿਹੜਾ ਨਸ਼ਾਦੀ ਜਿਹੜਾ ਨਸ਼ਾਦੀ ਕਰ ਦਿੱਤੀ ਨੇ ਚਲੋ ਮੁੜ ਕੋਈ ਜੋ ਅੱਲਾ ਪਾਕ ਹੁਣ ਮਨਜ਼ੂਰ ਨਾ ਜਾ ਫਿਰ ਇੱਥੇ ਫਿਰ ਜਿਹੜਾ ਪਿੱਛੇ ਘਰ ਵੀ ਇਕੱਲਾ ਘਰ ਵੀ ਤਾਂ ਕੋਈ ਨੀ ਚਲੋ ਜਿਹੜਾ ਅੰਮੀ ਔਰ ਜਿਹੜਾ ਬਿਠਾ ਕੇ ਚਲਾ ਜਾਂਦਾ ਲੇਕਿਨ ਜਿਹੜਾ ਸਭ ਤੋਂ ਜ਼ਰੂਰ ਜਿਹੜਾ ਡੋਲੀ ਜਿਹਦੇ ਚ ਅਸੀਂ ਜਿਹੜਾ ਬਣਾਉਂਦੇ ਹਾਂ ਨਾ ਅਸੀਂ ਉਹਨੂੰ ਪੀਂਘਾ ਸੱਦਦੇ ਹਾਂ ਉਹ ਵਾਲਾ ਜਿਹੜਾ ਥੋੜ੍ਹਾ ਜਿਹਾ ਟੁੱਟ ਗਿਆ ਟਾਈਮ ਥੋੜ੍ਹਾ ਹੋਣਾ ਅੱਗੇ ਅਸਲ ਜਿਹੜਾ ਅਸੀਂ ਰੋਜ਼ ਦੇ ਰੋਜ਼ ਹੀ ਕੋਈ ਨਾ ਕੋਈ ਜਿਹੜਾ ਸ਼ਾਦੀ ਆਉਂਦੀ ਹੈ ਹੁਣ ਜ਼ਿਆਦਾਤਰ ਜਿਹੜਾ ਡੋਲੀਆਂ ਚ ਪਾਉਣ ਦਾ ਜਿਹੜਾ ਰਿਵਾਜ਼ ਬਿਲਕੁਲ ਜਿਹੜਾ ਘੱਟ ਗਿਆ ਘੱਟ ਗਿਆ ਹੈਗਾ ਤੇ ਦੂਸਰੀ ਗੱਲ ਜਿਹੜੀ ਹੈਗੀ ਆ ਵੀ ਹੁਣ ਉਹ ਗੱਡੀਆਂ ਹੀ ਲੈ ਆਉਂਦੇ ਨੇ ਸਜਾ ਕੇ ਤੇ ਗੱਡੀਆਂ ਦੇ ਵਿੱਚ ਹੀ ਸਜੀਆਂ ਸਜਾਈਆਂ ਇਵੇਂ ਗੱਲ ਆ ਆਦ ਆਪੇ ਹੋਟਲਾਂ ਤੇ ਰੋਟੀਆਂ ਲਾ ਲੇ ਇਸ ਤਰ੍ਹਾਂ ਕਰਕੇ ਜਿਹੜਾ ਹੁਣ ਜ਼ਿਆਦਾਤਰ ਚਲੋ ਕੋਈ ਨੀ ਮੈਂ ਵੀ ਜਿਹੜਾ ਬੜੇ ਸਾਲ ਜਿਹੜਾ ਰੋਟੀਆਂ ਲਾਈਆਂ ਹੁਣ ਮੇਰੇ ਤੋਂ ਨਹੀਂ ਲੱਗਦੀਆਂ ਹੈਗੀਆਂ ਸਾਡੇ ਸਮੇਂ ਜਿਹਨਾਂ ਦੀ ਅਸੀਂ ਸ਼ਾਦੀਆਂ ਚਾਹੁੰਦੇ ਉਹਨਾਂ ਨੂੰ ਪਤਾ ਹੈਗਾ ਵੀ ਹੁਣ ਆਪ ਬਿਮਾਰ ਹੈਗੀ ਉਹਨੇ ਸਾਨੂੰ ਰੋਟੀਆਂ ਕੀ ਲਾ ਕੇ ਦੇਣੀਆਂ ਹੈਗੀਆਂ ਕਿਧਰੇ ਅਗਰ ਜਿਹੜਾ ਮਜਬੂਰੀ ਤੋਂ ਲਾਣੀਆਂ ਹੀ ਪੈ ਜਾਣ ਨਾ ਸਮਝ ਲਓ ਉਸ ਤੋਂ ਜ਼ਿਆਦਾ ਪੈਸੇ ਜਿਹੜਾ ਮੈਂ ਆਦ ਉੱਤੇ ਜਿਹੜਾ ਲਾ ਕੇ ਬਹਿੰਦੀ ਹਾਂ ਚਲੋ ਕੋਈ ਨਹੀਂ ਅੱਲਾ ਪਾਕ ਸੋਹਣਾ ਜਿਹੜਾ ਖੈਰ ਕਰੇਗਾ ਅਤੇ ਸਾਰਿਆਂ ਭੈਣਾਂ ਬਾਈ ਜਿਹੜਾ ਬਾਬੀ ਸਮਹਿਰਾ ਵਾਸਤੇ ਦੁਆ ਕਰਨੀ ਅੱਲਾ ਪਾਕ ਉਹਨੂੰ ਸਿਹਤ ਤੰਦਰੁਸਤੀ ਦੇਵੇ ਜਿਹੜਾ ਉਹ ਬਾਈ ਜਿਹੜਾ ਇੱਧਰ ਜਿਹੜਾ ਬੇਸਮੋ ਲੋ ਗੀ ਦੇ ਵਿੱਚ ਜਿਹੜਾ ਡਿੱਗਾ ਹੈਗਾ ਅੱਲਾ ਪਾਕ ਸੋਹਣਾ ਜਿਹੜਾ ਉਸ 'ਤੇ ਰਹਿਮ ਕਰੇ ਕਿਉਂਕਿ ਉਹ ਜਿਹੜਾ ਹੈਗਾ ਨਾ ਦੂਸਰਾ ਜ਼ਹੂਰ ਦਾ ਉਹਦਾ ਪੁੱਤਰ ਜਿਹੜਾ ਉਹ ਲੱਤਾਂ ਤੋਂ ਮੁਥਾਜ ਹੈਗਾ ਸੀ ਵਿਚਾਰਾ ਉਹ ਜਿਹੜਾ ਵਿੱਚ ਉਵੇਂ ਜਿਹੜਾ ਵੱਡਾ ਕੜਾਹ ਇਹਦੇ ਵਿੱਚ ਉਹ ਗੀ ਉਬਲਦਾ ਪਿਆ ਤਾਂ ਉਵੇਂ ਹੀ ਆਉਂਦੇ ਉਹ ਅੱਥੋਂ ਜਿਹੜਾ ਜਿਹਦੇ ਆਸਰੇ 'ਤੇ ਜਿਹੜਾ ਉਹਨੂੰ ਸੱਦੇ ਨੇ ਕੀ ਕਠੌੜੀ ਜੀ ਜਿਹੜੀ ਹਾਂ ਸਾਡਾ ਜਿਹੜਾ ਬਾਜ਼ੂਆਂ 'ਚ ਪਾਈ ਹੋਈ ਹੁੰਦੀ ਸੀ ਉਹ ਹੇਕ ਹੀ ਕਠੌੜੀ ਜਿਹੜਾ ਥੁੜਕੀ ਹੈ ਨਾ ਇੰਜ ਕਰਕੇ ਤੋ ਇੰਜ ਉਹਨੂੰ ਫੜਨ ਲੱਗਾ ਤਾਂ ਉਹ ਅੱਗੇ ਉਹ ਪਿਆ ਤਾਂ ਉਹਦੇ ਵਿੱਚ ਹੀ ਉਵੇਂ ਹੀ ਜਿਹੜਾ ਡੇਗ ਪਿਆ ਸਾਰਾ ਟੋਟਲੀ ਜਿਹੜਾ ਸਿਰਫ ਇੰਨਾ ਜਿਹੜਾ ਪਤਾ ਨਹੀਂ ਕੀ ਆ ਅੱਗੇ ਤਾਂ ਮੈਂ ਬਾਈ ਜਹਾਜ਼ ਤੋਂ ਕੋਈ ਨਹੀਂ ਤਸੱਲੀ ਲਈ ਕਿਉਂਕਿ ਜਲਦੀ ਸੀ ਆਉਣ ਦੀ
दो समो लो जेना दा सिरे मुंह बचया जा फिर ली ना हो तो मुथा जा तो जेडी आई बाकी दे सारे घर दे ओ हाल हाल गात के थे बाहर निकल गए भाई पता नहीं ये की हो गया की ने भी ओनु तुसी कड्डो फिर बाहरो बंदे आए सारे बंदे नु उनन बुला लेंदा क्योंकि एक माई उनन दे घरे है गी तो उनन फिर आके कड्डे उस वक्त मैं कहनी इंज कहंदे पे कंपदा पिया उन जुनु अजे थोड़ी होश होश कोई नहीं सारा जिन्ना के हुंदा मास भाई जा तो कहंदा पे भाई जेना मैं देखा नहीं आ तो लेकिन जिन्ना की अगा सिन सारा हुंदा अगला जिस्म जेना तू जेना ऐ लाल हो गया भी इस तरह हो गया अल्लाह पाक रहम करे क्योंकि उन पुछन तो उदे जेन जाना है हुन वेखने आ कल टाइम लगदा या परसों जिवें ही है नहीं तो कॉल करके जेना उन्हां नूं पुछ लवांगे विलाग छोटा जे करने इतने खत्म आते बहन भुख लेने ज्यादा ढेर सारिया दुआवां च अपने ख्याल ख्याल सिटन याद रखना लाफेज़ अल्लाह निगेबान।